हाँ जी की हाल है जी। उम्मीद है कि ਸਾਰੇ ਵਧੀਆ ਹੋਵੋ। मैं ਤੁਹਾਡਾ ਆਪਣਾ ਸ਼ਵਾਜ ਪਲੰਬਰ ਮਲੇਕੋਲਾ ਅੱਜ ਆਪਣੇ ਛੋਟੇ ਜਿਹੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਛੋਟਾ ਜਿਹਾ ਟੂਲ ਲੈ ਕੇ ਆਏ ਹਾਂ ਤੇ ਜਿਹਦੇ ਨਾਲ ਆਪਾਂ ਟੈਂਕੀ ਦੇ ਵਿੱਚ ਗਲੀ ਮਾਰਦੇ ਹਾਂ। ਬਹੁਤ ਟਾਈਮ ਹੋ ਗਿਆ ਆਪਾਂ ਨੂੰ ਪੈਪ ਨਾਲ ਗਰਮ ਕਰਕੇ ਗਲੀ ਮਾਰਦੇ ਹੁੰਦੇ ਜੀ ਤੇ ਆਪਾਂ ਅੱਜ ਇੱਕ ਆਪਣੇ ਆਪ ਨੂੰ ਨਿਊ ਅਪਡੇਟ ਕੀਤਾ ਹੈ ਤੇ ਇਹਦੇ ਵਿੱਚ ਅਪਡੇਟ ਦੇ ਵਿੱਚ ਤੁਹਾਨੂੰ ਦਿਖਾਉਣੇ ਆਪਾਂ ਜਿਹੜਾ ਇਹ ਸੁਰਾਖ ਮਾਰਦੇ ਹਾਂ ਟੈਂਕੀ ਦੇ ਵਿੱਚ। दारू की मुझे तोड़ चढ़ी पी जाऊंगी खड़ी खड़ी मंगवा दो कोई